ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਹੜਾ ਮੈਂ 5 ਮਿੰਟਸ ਇੰਗਲਿਸ਼ ਕੋਰਸ ਕਰਾ ਰਿਹਾ, ਬਾਬੇ ਦੀ ਕਿਰਪਾ ਨਾਲ ਬਹੁਤ ਇਫੈਕਟਿਵ ਜਾ ਰਿਹਾ ਵਾ। ਜਿਹੜੇ ਬੱਚੇ ਕੋਰਸ ਕਰ ਰਹੇ ਆ, ਬਹੁਤ ਸੋਹਣਾ ਰਿਜ਼ਲਟ ਆ ਰਿਹਾ। ਸੋ ਇਹਦੇ ਵਿੱਚ ਮੈਂ ਤੁਹਾਨੂੰ ਬੇਸਿਕ ਸੈਂਟੈਂਸ, ਟੈਂਸ, ਵਰਡਸ, ਵੋਕੈਬਲਰੀ ਜਿਹੜੀ ਆ ਸਾਰੀ ਇਹਦੇ 'ਚ ਮੈਂ ਕਰਵਾ ਰਿਹਾ ਵਾ ਕਿ ਤੁਸੀਂ ਇਹ ਕੋਰਸ ਸਕਿਪ ਨਾ ਕਰੋ, ਇਹਨੂੰ ਪੂਰਾ ਥੋਰਲੀ ਵਿੱਚੋਂ ਵੇਖੋ। ਇਹ ਸਿਰਫ 5 ਮਿੰਟ ਦਾ ਡੇਲੀ ਤੁਸੀਂ ਟਾਈਮ ਕੱਢਣਾ ਵਾ ਅਤੇ 60 ਦਿਨਾਂ ਵਿੱਚ ਤੁਹਾਨੂੰ ਸਾਰੇ ਤਰ੍ਹਾਂ ਦੇ ਟੈਂਸ ਸੈਂਟੈਂਸ ਬੋਲਣੇ ਆ ਜਾਣਗੇ। ਸੋ ਆਇਓ ਸ਼ੁਰੂ ਕਰੀਏ। ਅੱਜ ਆਪਾਂ ਕਰਨਾ ਇਜ਼ ਦੇਅਰ ਪ੍ਰੈਜ਼ੈਂਟ। ਇਹਨਾਂ ਵਿੱਚ ਅਸੀਂ ਪ੍ਰੈਜ਼ੈਂਟ 'ਚ ਕਰਨਾ, ਠੀਕ ਹੈ। ਅਤੇ ਦੇਅਰ ਨਾ ਉੱਥੇ, ਕੀ ਉੱਥੇ ਕੋਈ ਚੀਜ਼ ਪਈ ਆ, ਕੀ ਉੱਥੇ ਆਹ ਚੀਜ਼ ਪਈ ਆ, ਉੱਥੇ ਚੀਜ਼ ਪਈ ਆ, ਇੱਦਾਂ ਜਦੋਂ ਵੀ ਆਪਾਂ ਕੁਛ ਪੁੱਛਣਾ ਵਾ। ਸੋ ਯੂ ਆਰ ਵੈਲ ਅਵੇਅਰ ਅਬਾਊਟ ਆਲ ਦਾ ਵੋਕੈਬਲਰੀ। ਤੁਹਾਨੂੰ ਹਰ ਚੀਜ਼ ਪਤਾ, ਪੈਨਸਲ, ਬੈਗ, ਟੇਬਲ, ਚੇਅਰ, ਅਲਮੀਰਾ, ਫੈਨ, ਠੀਕ ਹੈ। ਸੋ ਹਰ ਚੀਜ਼ ਨਾਲ ਜੀ ਪੁੱਛਣਾ ਵੀ ਉੱਥੇ ਹੈ, ਆਹ ਚੀਜ਼ ਹੈਗੀ ਹੈ ਅਤੇ ਅਸੀਂ ਯੂਜ਼ ਕਰਦੇ ਹਾਂ ਇਜ਼ ਦੇਅਰ। ਸੋ ਲਾਈਕ ਔਰ ਐਗਜ਼ਾਮਪਲਸ। ਸੋ ਇਜ਼ ਦੇਅਰ ਅ ਬੁੱਕ, ਕੀ ਉੱਥੇ ਕਿਤਾਬ ਹੈਗੀ ਹੈ, ਠੀਕ ਹੈ। ਅਤੇ ਇਹਦਾ ਆਨਸਰ ਹੋਣਾ ਯੈਸ ਦੇਅਰ ਇਜ਼। ਦੇਅਰ ਬਾਹਰ ਆਏ ਨਾ, ਯੈਸ ਯੈਸ ਲੈ ਕੇ ਕੌਮਾ ਦੇਅਰ ਇਜ਼ ਅ ਬੁੱਕ। ਆਪਾਂ ਇਹਦੇ ਨਾਲ prepositional phrases ਵੀ ਐਡ ਕਰ ਸਕਦੇ ਹਾਂ। Is there a book on the table? Is there a book in the room? Is there a book on the shelf? ਸੋ ਅਸੀਂ ਲੋਕੇਸ਼ਨ ਜਾਂ ਪਲੇਸ ਵੀ ਪੁੱਛ ਸਕਦੇ ਹਾਂ ਵੀ ਉਹ ਚੀਜ਼ ਕਿੱਥੇ ਪਈ ਆ। ਹਾਂਜੀ, ਹੁਣ ਤੁਹਾਡੀ ਵਾਰੀ ਅਗਰ ਨਹੀਂ ਹੈ ਤਾਂ ਆਪਾਂ ਕਹਿਣਾ ਨੋ ਦੇਅਰ ਇਜ਼ ਨੋਟ ਅ ਬੁੱਕ ਜਾਂ ਦੇਅਰ ਇਜ਼ ਨੋ ਬੁੱਕ। ਆਪਾਂ ਦੋਵੇਂ ਤਰੀਕਿਆਂ ਨਾਲ ਆਨਸਰ ਇਹਦਾ ਦੇ ਸਕਦੇ ਹਾਂ। ਸੋ ਦੇਅਰ ਇਜ਼ ਨੋਟ ਅ ਬੁੱਕ ਔਨ ਦਾ ਟੇਬਲ, ਟੇਬਲ 'ਤੇ ਬੁੱਕ ਨਹੀਂ ਹੈਗੀ। ਸੋ ਤੁਸੀਂ ਇੱਦਾਂ ਵੀ ਕਰ ਸਕਦੇ ਹੋ। ਹੁਣ ਤੁਸੀਂ ਦੋਵੇਂ ਆਨਸਰ ਦੇਣੇ ਆ, ਅਸਰਟਿਵ ਵੀ ਅਤੇ ਨੈਗੇਟਿਵ ਵੀ। ਹਾਂਜੀ, ਇਜ਼ ਦੇਅਰ ਅ ਕੈਟ, ਠੀਕ ਹੈ। ਸੋ ਇਹਨਾਂ ਤੁਸੀਂ ਲੰਬਾ ਵੀ ਕਰਨਾ ਵਾ, ਜਿਹੜੇ ਬੱਚੇ ਲੰਬਾ ਕਰ ਸਕਦੇ ਆ। ਨਾਲ ਪਲੇਸ ਜ਼ਰੂਰ ਦੱਸੋ। ਇਜ਼ ਦੇਅਰ ਅ ਕੈਟ ਅੰਡਰ ਦਾ ਚੇਅਰ, ਔਨ ਦਾ ਟੇਬਲ, ਇਨ ਦਾ ਰੂਮ। ਜੋ ਵੀ ਤੁਸੀਂ ਲਾਉਣਾ ਚਾਹੁੰਦੇ ਹੋ ਲਾ ਸਕਦੇ ਹੋ। ਸੋ ਲੈਵਲ ਦੇ ਹਿਸਾਬ ਨਾਲ ਆਪਣਾ ਜਿਹੜਾ ਤੁਸੀਂ ਆਨਸਰ ਲਿਖਣਾ ਵਾ। ਜਿਹੜੇ ਨਵੇਂ ਬੱਚੇ ਆ ਅੱਜ ਸ਼ੁਰੂ ਕਰ ਰਹੇ ਆ, ਉਹਨੂੰ ਉਹ ਲਿਖਦੇ ਨੇ ਯੈਸ ਦੇਅਰ ਇਜ਼ ਅ ਕੈਟ। ਅਤੇ ਜਿਹੜੇ ਬੱਚਿਆਂ ਨੂੰ ਸੈਂਟੈਂਸ ਲਿਖਣਾ ਆ ਗਿਆ ਵਾ, ਉਹ ਲਿਖਣ ਯੈਸ ਦੇਅਰ ਇਜ਼ ਅ ਕੈਟ ਇਨ ਦਾ ਰੂਮ, ਔਨ ਦਾ ਚੇਅਰ, ਅੰਡਰ ਦਾ ਟੇਬਲ, ਐਨੀਵੇਅਰ, ਠੀਕ ਹੈ। ਤੁਸੀਂ ਕੁਛ ਵੀ ਉਹਦਾ ਲਿਖ ਸਕਦੇ ਹੋ। ਨੈਕਸਟ, ਅਤੇ ਜੇ ਕਹਿਣਾ ਨੋ ਦੇਅਰ ਇਜ਼ ਨੋਟ ਅ ਕੈਟ ਜਾਂ ਦੇਅਰ ਇਜ਼ ਨੋ ਕੈਟ। ਬਸ, ਇਜ਼ ਦੇਅਰ ਐਨ ਐਪਲ? Is there an apple on the plate? Is there a chair? Is there a chair in the room? Is there a dog? Is there a dog in the kennel? Kennel kutte da pinjara. Is there a pencil in your pencil box? Is there a ball on the playground? Is there a bag? Is there a bag in the classroom? Is there a bag on the bench? Is there a flower? Is there a flower on the plant? Is there a flower in the bouquet? Is there a car? Is there a car in the garage? Is there an orange? Is there an orange in the bowl? Is there a spoon? Is there a spoon on the plate? That's right. Is there a fish? Is there a fish in the water? Is there a house? Is there a house on the road? Is there a banana? Is there a banana in the basket? Is there a cow? Is there a cow in the meadow? Is there a bus? So this is for the negative answer. Especially, no, there is not a bus. On the bus stand,
Is there a pen? Is there a pen in your pocket? So is there a lion in the forest? So you can say, no, there is not a lion. There is not a lion in the forest. So इस तरीके से आंसर्स देने हैं. So daily 20 sentences बोलना, ਤੁਹਾਨੂੰ sentence बोलना आ जाएगा. ਤੁਹਾਨੂੰ present ਦੀ ਗੱਲ ਕਰਨੀ ਆ ਜਾਏਗੀ, past ਦੀ ਗੱਲ ਕਰਨੀ ਆ ਜਾਏਗੀ, future ਦੀ ਗੱਲ ਕਰਨੀ ਆ ਜਾਏਗੀ. ਸਾਰੀ ਸਿਰਫ 5 ਮਿੰਟ ਸਪੈਂਡ ਕਰੋ ਮੇਰੇ ਨਾਲ ਤੇ ਹਰ ਤਰ੍ਹਾਂ ਦਾ ਸੈਂਟੈਂਸ ਜਿਹੜਾ ਆਪਾਂ ਸੈਂਟੈਂਸ ਤੇ ਹੀ ਵਰਕ ਕਰਨਾ ਵਾ. ਧੰਨਵਾਦ, ਥੈਂਕ ਯੂ.